ਔਜ਼ ਬਿੱਲਾਹ ਮਿਨ ਸ਼ੈਤਾਨ ਰਜੀਮ ਬਿਸਮਿਲ੍ਲਾਹਿ ਰਹਿਮਾਨ ਰਹੀਮ ਅਸਲਾਮ ਅਲੈਕੁਮ ਮਾੜੀ ਭੈਣਾਂ ਮਾੜੇ ਭਰਾ, ਉਮੀਦ ਹੈ ਸਾਰੇ ਭੈਣ ਭਰਾ ਠੀਕ ਠਾਕ ਹੋ ਸਨ। ਅੱਲਾਹ ਤਾਲਾ ਨੇ ਜੋ ਇਮਾਨ ਹੀ ਚੋਸਨ। ਅੱਜ ਭੈਣਾਂ ਭਰਾ ਮੌਜੂਦ ਆ, ਮਾਮੀ ਉਹਨਾਂ ਨੇ ਕਾਲ ਤਾਂ ਮਾਮੀ ਅੱਜ ਮੈਂ ਗਿਆ ਸਾਂ ਮਹਿਰ ਹੈ ਤੇ ਚੁੰਤੇ ਬੈਰ ਤਾਂ ਮੈਂ ਸਪੈਸ਼ਲ ਮਾਮੀ ਹੋਰਾਂ ਵਾਸਤਾ ਰਹਿਣ ਕਿਨੀ ਜੋਲਾਂ ਬੈਰ ਤਾਂ ਨਾਲ ਆਮਣਾ ਵੀ ਸ਼ੌਂਕੀ ਨਿਕਲੀ ਆਈ ਬੈਰਾਂ ਨੇ ਤੇ ਇਹ ਤੱਕੀਕਣਾ ਮਾਸ਼ਾਅੱਲਾ ਭੈਣਾਂ ਭਰਾ ਬੜੇ ਜ਼ਬਰਦਸਤ ਬੜੇ ਬਿਹਤਰੀਨ ਬੈਰ। ਮੈਂ ਚਲੋ ਮਾਮੀ ਨਾਲ ਇੱਕ ਪਤਾ ਨਹੀਂ ਮੈਂ ਲਾਈ ਛਾਂ ਮੂੰਹ ਦੜੇ ਗਏ ਸਨ ਕਣਕਾਂ ਨੇ ਦਿਹਾੜੇ ਤੇ ਮਾਮਲਾਤ ਬਾਦਸ਼ਾਹ ਨੇ ਬੜੇ ਖਰਾਬ ਹੈ ਭੈਣਾਂ ਦਾ ਭਰਾਓ ਤੇ ਸਾਰੇ ਮਾਮਲਾਤ ਵੀ ਥੋੜੇ ਜਿਹੇ ਆਸਾਨ ਹੈ, ਮਾਮਲਾ ਥੋੜੇ ਖਰਾਬ ਵੀ ਹੋਏ ਖਰਾਬ ਹੋਈ ਗਏ ਤੇ ਬਾਰਿਸ਼ ਨਹੀਂ ਪਈ ਗਈ ਹੈ। ਬਾਰਿਸ਼ ਪਈ ਗਈ ਹੈ ਤੇ ਬੇਗਾ ਖਾਨ ਗ੍ਰੇਡੀ ਸੀ ਉਹ ਗਈ ਹੈ ਸਿੱਜੀ ਤੇ ਉਸਨੇ ਨਾਲ ਵੀ ਲੱਗੇ ਹੋਏ ਨਾਲ ਪਰ ਸਰਤਾ ਵੀ ਕਰਨੇ ਪਿਆ ਤੇ ਨਾਲੋ ਨਾਲ ਹੀ ਮੈਂ ਚਲੋ ਦਿਹਾੜੇ ਗੂੰ ਹੋ ਗਏ ਮਾਮੀ ਦਾ ਹਫਤਾ ਖਾਨ ਹੋਣਾ ਪਿਆ। ਮਾਮੀ ਨਾਲ ਪਤਾ ਨਹੀਂ ਮਾਮੀ ਕੋਲ ਲੈ ਕੇ ਮਾਮੀ ਕੈਸਾ ਹਫਤਾ ਪਿਆ ਤਾਂ ਕੈਕ ਕੋ ਨਹੀਂ ਹੈ ਤੇ ਮੈਂ ਬੁਝਿਆ ਸੀ ਕਿ ਮਾਮੀ ਪੈਰਾਂ ਕੀ ਦਰਦ ਸੀ ਹੈ ਤੇ ਮੈਂ ਚਲੋ ਅੱਜ ਮਾਮੀ ਨਾਲ ਪਤਾ ਨਹੀਂ ਮਾਮੀ ਲਾਈ ਛਾਂ ਤੇ ਤੱਕੀ ਸੋਣੀ ਛਾਂ ਅਮਨਾ ਇਹ ਗੱਲ ਬਿਲਕੁਲ ਬਿਲਕੁਲ ਦੋ ਤਰ੍ਹਾਂ ਦੇ ਆਲੇ ਤਾਂ ਪੈਰ ਕੀ ਇਤਨਾ ਯਕੀਨ ਕਰੋ ਆਪ ਬਾਰਸ਼ਾਂ ਦੀ ਵਜ੍ਹਾ ਤੋਂ ਇਤਨਾ ਦਰਦ ਇਤਨਾ ਦਰਦ ਬਾਬਾ ਨਹੀਂ ਥਈਆਂ ਫਿਰ ਥੋੜਾ ਮੁਝੇ ਟੁਰਨਾ ਪੈਣਾ ਜ਼ਹਿਰੇ ਉਹਨਾਂ ਘਰ ਬੈਠਿਆਂ ਨੂੰ ਥੋੜੀ ਮੁੱਚ ਇਸੇ ਤਰ੍ਹਾਂ ਨਾਲ ਵੀਡੀਓ ਵੀ ਬਣਾਉਣੀ ਪੈਣੀ ਹੈ ਭੈਣਾਂ ਭਰਾਵਾਂ ਨਾਲ ਵੀ ਮਿਲਣਾ ਪੈਣਾ ਗੱਲਬਾਤ ਕਰਨੀ ਪੈਣੀ ਹੈ ਭੈਣਾਂ ਭਰਾਵਾਂ ਨਾਲ ਵੀ ਜੇ ਇਹ ਨਾ ਭੈਣ ਭਰਾ ਆਖਰ ਜਾ ਸਾਂ ਕਿ ਅੱਧ ਚ ਛੋੜੀ ਕੇ ਰਹੀ ਗਈ ਉੱਠੀ ਹੈ ਨਾ ਨਾ ਇਹ ਗੱਲ ਫਕਤ ਇਸ ਵਜ੍ਹਾ ਤੂੰ ਥੋੜੀ ਜਿਹੀ ਹੋਈ ਜਾਣੀ ਹੈ ਜਦ ਕੱਲ ਵੀਡੀਓ ਕੋ ਨਹੀਂ ਬਣਾਈ ਸੀ ਤੇ ਜਿਹੜੀ ਪਹਿਲੇ ਨਹੀਂ ਬਣਤੀ ਹੋਈ ਸੀ ਕੱਲ ਸਿਧਰਾ ਉਹ ਲਾਈ ਸੀ ਤੇ ਕੱਲ ਮੜੀ ਮਲੂ ਸਿਹਤ ਖਰਾਬ ਸੀ ਪੈਰ ਮਾੜਾ ਸੀ ਥੱਲੇ ਹੀ ਨਹੀਂ ਜਾਣਾ ਸਾਂ ਠੀਕ ਹੈ ਜ਼ਮੀਨ ਤੇ ਇਤਨਾ ਦਰਦ ਸਾਂ ਤੇ ਇਹ ਥਿਆ ਮੀ ਕੀ ਪਤਾ ਹੈ ਅੱਜ ਸਰਦੀ ਨਹੀਂ ਵਜ੍ਹਾ ਤੋਂ ਹੈ ਸਰਦੀ ਪੈ ਠੰਡਾ ਹੋਈ ਜੇ ਜੋ ਠੰਡਾ ਹੋਈ ਜਾਣਾ ਉਸ ਦੀ ਵਜ੍ਹਾ ਤੋਂ ਫਿਰ ਮੀ ਕੀ ਦਰਦ ਸ਼ੁਰੂ ਹੋਈ ਤਾਂ ਹੁਣ ਸ਼ੁਕਰ ਅਲਹਮਦੁਲਿਲਾ ਹੁਣ ਥਈ ਗੋਲੀਆਂ ਵੀ ਖਾਧੀਆਂ ਨੇ ਤਾਂ ਅੱਲਾ ਖੈਰ ਕਰੇ ਤੇ ਨਬੀਲ ਆਖਣਾ ਸਾ ਜੋ ਮਰਦੀ ਹੋ ਗਿਆ ਦਰੀ ਸਰੋਲਾ ਪਾਇਆ ਸਾ ਜਾਂ ਅੰਮੀ ਕੀ ਫਿਰ ਖੜ ਮੈਂ ਆਖਾਂ ਰੋਜ਼ ਕੁਧਰ ਜਾ ਬੰਦੇ ਰੋਜ਼ ਕਿਤੇ ਜਾਏ ਕੋਟਲੀ ਕੋਈ ਨੇੜੇ ਤਾਂ ਨਹੀਂ ਹੈ ਨਾ ਕੋਟਲੀ ਨਾ ਪੜਨਾ ਵੀ ਵਾਸਾ ਬੜੇ ਦੂਰ ਆ ਕੰਮ ਤੇ ਕੱਲ ਕੁਸੇ ਕੀ ਕਰਸੀ ਨਬੀਲ ਜੋ ਉਸ ਜਿਹੜਾ ਰਕਸ਼ਾ ਦਾ ਮੁੰਡਾ ਨਹੀਂ ਹੈ ਉਸ ਨੇ ਪ੍ਰਭੂ ਨੇ ਭੱਜੀ ਵੀ ਨਾ ਉਸ ਕੀ ਵੀ ਤਕਲੀਫ ਹੈ ਦਰਮਿਆਨ ਨੇ ਪ੍ਰਭੂ ਕੀ ਤੇ ਉਹ ਵੀ ਮਾਸ਼ਾ ਅੱਲਾ ਅੱਲਾ ਉਸ ਕੀ ਵੀ ਸਿਹਤ ਦੇਵੇ ਉਹ ਵੀ ਕੱਲ ਆਪਣੇ ਪ੍ਰਭੂ ਕੀ ਦਰਮਿਆਨ ਵੀ ਕਰਸੀ ਫਿਰ ਦੁਬਾਰਾ ਚੈੱਕ ਕਰਾਉਣੇ ਤੇ ਨਬੀਲ ਆਖਣਾ ਸਾ ਆਪਣੀ ਗੱਡੀ ਨਾ ਖੜਨਿਆ ਤੇ ਚਲੋ ਤਾਇਆ ਤੇ ਤੁਸਾਂ ਜਿਹੜਾ ਨਾ ਉਹਨਾਂ ਦੀ ਗੱਡੀ ਵਿੱਚ ਲੱਗੇ ਜਾਣੇ ਆ ਤਾਂ ਫਿਰ ਉੱਥੋਂ ਚੈੱਕ ਕਰਾਈਏ ਛੁਣਿਆ ਤਾਂ ਅੱਲਾ ਖੈਰ ਕਰੇ ਜਦ ਕੱਲ ਦੁਆ ਕਰੇ ਜੇ ਮੌਸਮ ਸਾਫ਼ ਹੋਵੇ ਤੇ ਇਨਸ਼ਾਅੱਲਾ ਫਿਰ ਦੁਬਾਰਾ ਜਾਸਾਂ ਕੋਟਲੀ ਫਿਰ ਚੈੱਕ ਕਰਾਸਾਂ ਜੇ ਮਿਲਦਾ ਤਫਸੀਲ ਨਾਲ ਪੁੱਛਾਂ ਜੇ ਕਿ ਸਰਦੀ ਨਾ ਦਰਦ ਹੈ ਜਾਂ ਕੋਈ ਰੇਸ਼ਾ ਬਣੀ ਜਾਣਾ ਜਾਂ ਰੇਸ਼ੇ ਦੀ ਵਜ੍ਹਾ ਤੋਂ ਜਾਂ ਕਿਸ ਵਜ੍ਹਾ ਤੋਂ ਜਾਂ ਅੱਜ ਮੈਂ ਉਹਨਾਂ ਕੋਲ ਤਫਸੀਲ ਨਾਲ ਪੁੱਛੀ ਕਿ ਤੇ ਨਾਲੇ ਪਹਿਲੇ ਪਤਾ ਲਾਸਾਂ ਜਾਂ ਡਾਕਟਰ ਸਾਹਿਬ ਵੀ ਗਏ ਹੋਏ ਸਨ ਉਮਰਾ ਕਰਨੇ ਤੇ ਤੇ ਮਾਸ਼ਾਅੱਲਾ ਉਹ ਆਈ ਗਏ ਹੋ ਸਨ ਕਿਤਨੇ ਦਿਹਾੜੇ ਰਹੇ ਹੋ ਸਨ ਤੇ ਫਿਰ ਵੀ ਕੱਲ ਪਤਾ ਲਵਾਈ ਕਿ ਸਰ ਜੇ ਦੋ ਦੋ ਦੁਬਾਰਾ ਚਾਰ ਚਾਰ ਵਾਰੀ ਮਾੜੇ ਕੋਲ ਨਹੀਂ ਜਾਣਾ ਹੋਣਾ ਜੇ ਕੋਟਲੀ ਨਾ ਪੈਂਦਾ ਬਹੁਤ ਸਾਰਾ ਵਾਰ ਬਹੁਤ ਦੂਰਾ ਨਾਲ ਤੇ ਜਿਹੜੇ ਉਸਨੇ ਮੋੜ ਨਾ ਉਹ ਬਹੁਤ ਖਤਰਨਾਕ ਖਤਰਨਾਕ ਹੈ ਖਤਰਨਾਕ ਹੈ ਅਗਰ ਵੀ ਇਹ ਬਾਤ ਸਾਹ ਆ ਜਾਏ ਬਿਲਕੁਲ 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 ਅੱਲਾ ਸਰਮ ਮਾਫੀ ਦੇ ਹਾਲਾਤ ਬੜੇ ਖਰਾਬ ਹੈ ਤੇ ਮਾਮੀ ਐ ਸਪੈਸ਼ਲ ਜਿਹੜਾ ਸੌਂਗ ਥੈਂਕ ਯੂ ਜਿਹੜਾ ਥੈਂਕ ਯੂ ਐ ਤੱਕੀ ਸਗਣਿਓ ਤਾਂ ਹੁਣ ਅੱਜ ਕੱਲ ਬੈਰੀਆਂ ਜਿਹੜੀਆਂ ਨੇ ਨਾ ਲੱਦੀਆਂ ਹੋਣ ਨੇ ਮੌਸਮ ਹੈ ਨਾ ਬੈਰਾਂ ਨਹੀਂ ਯਕੀਨ ਕਰੋ
ਮਿੱਠੇ ਵੀ ਇਤਨੇ ਨੇ ਨਾ ਮਾਸ਼ਾਅੱਲਾ ਮਾਸ਼ਾਅੱਲਾ ਬਹੁਤ ਮਿੱਠੇ ਪੈ ਰਹੇ ਨੇ ਤੇ ਅੱਲਾ ਤੁਕੀ ਕਾਮਯਾਬੀ ਬੱਚਾ ਦੇਵੇ ਤੇ ਅੱਲਾ ਤੁਕੀ ਬਹੁਤ ਸਾਰਾ ਦੇਵੇ ਤੇ ਅੱਲਾ ਇਸਨੇ ਕਾਰੋਬਾਰ ਚ ਇਸਨੇ ਚੈਨਲ ਕੀ ਅੱਲਾ ਕਾਮਯਾਬ ਕਰੇ ਤੇ ਜਲਦੀ ਜਲਦੀ ਤੁਸੀਂ ਮਾੜੇ ਆਪਣੇ ਇਹਨੇ ਚੈਨਲ ਕੀ ਸਬਸਕ੍ਰਾਈਬ ਵੀ ਕਰਨਾ ਜਿਹੜੇ ਭੈਣਾਂ ਭਰਾ ਜਿਹੜੇ ਭਣੇਈਆਂ ਆਪਣੇ ਨਵੇਂ ਆਏ ਨੇ ਉਹਨਾਂ ਕੀ ਵੀ ਮੈਂ ਥੈਂਕ ਯੂ ਆਖਣੀ ਹਾਂ ਅੱਲਾ ਤੁਸਾਂ ਕੀ ਸਿਹਤ ਵਾਲੀ ਜ਼ਿੰਦਗੀ ਦੇਵੇ ਤੇ ਅੱਲਾ ਕਾਮਯਾਬੀ ਦੇਵੇ ਤੇ ਤੁਸਾਂ ਇਹਨਾਂ ਇਸ ਚੈਨਲ ਨਾਲ ਕੀ ਸਬਸਕ੍ਰਾਈਬ ਵੀ ਕਰਨਾ ਫੈਲੋ ਵੀ ਕਰਨੀ ਲਾਜ਼ਮੀ ਮੈਂ ਮਾਮੀ ਗਿਆ ਸਾਂ ਮੈਂ ਰਹਿਤਾ ਤਾਂ ਕਿਹਾ ਮੈਂ ਚਲੋ ਨਾਲ ਕੰਮ ਛੱਡ ਤੱਕੀ ਛਾਂ ਤੇ ਤੱਕਿਆ ਤਾਂ ਜੰਡੀ ਨਾਲ ਬੈਠ ਛਾ ਚੰਗੇ ਲੱਗੇ ਦੇ ਮੈਂ ਉੱਥੋਂ ਫਿਰ ਖੋਈ ਜਾਂਦੇ ਬਾਅਦ ਸਾਰੇ ਕਬਰਸਤਾਨ ਬੜੀ ਪੁਰਾਣੀ 100 ਸਾਲ ਤੋਂ ਉੱਪਰ ਜੰਡ ਸੀ ਫਿਰ ਮਕਾਨ ਵਗੈਰਾ ਬਣਤੇ ਤੇ ਫਿਰ ਉਹਨਾਂ ਥੋੜਾ ਮਾਮਲਾ ਹੋਈ ਗਏ ਤੇ ਇਸ ਵਜ੍ਹਾ ਤੋਂ ਕੱਟੀ ਉੜੀ ਥਈ ਫਿਰ ਵੀ ਤਕਰੀਬਨ 6-7 ਫੁੱਟ ਰਹਿਣੀ ਆ ਪਰ ਇਸ ਟਾਈਮ ਮੋਦੀ ਕੋਈ ਉਸਨੇ ਵੈਰ ਬਹੁਤ ਮਿੱਠੇ ਹੋਣੇ ਸਨ ਦੂਰੋਂ ਦੂਰ ਬੰਦੇ ਅੱਛੇ ਹੋਣੇ ਸਨ ਪਹਿਲਾਂ ਮਾਮੀ ਤੁਸੀਂ ਬਤਾਇਆ ਪਹਿਲੇ ਦੌਰੀ ਚ ਵਾਂਗ ਬਹੁਤ ਜ਼ਿਆਦਾ ਖੜੇ ਹੋਣੇ ਸਨ ਇਹ ਵੈਰ ਵੈਰ ਪੈਂਦੀ ਵੈਰ ਰਹੀ ਗਈ ਇਹ ਵੈਰ ਰਹੀ ਗਈ ਬਹੁਤ ਸ਼ੌਂਕ ਹੋਣਾ ਅਸੀਂ ਬੰਦਿਆਂ ਕੀ ਪੈਂਦੀਆਂ ਨਾ ਮੌਸਮ ਆਂਡੀ ਹੋਈ ਗਿਆ ਉਹ ਵੀ ਆਖਰੀ ਮਰਲਿਆਂ ਚ ਕਿ ਹਮ ਬਾਦਸ਼ਾਹ ਪੈ ਗਿਆ ਨਾ ਤੇ ਉਸ ਨੂੰ ਜੇ ਤੁਹਾਨੂੰ ਮਾਮਲਾ ਖਰਾਬ ਹੋ ਗਿਆ ਹਮ ਨਾ ਕੋਈ ਜਿਹਨੂੰ ਵੈਸੇ ਪੈਸਾ ਪੈਂਦੀ ਬੈ ਖਾਦੇ ਕੋ ਨਹੀਂ ਕੁਛ ਦਿੱਤੇ ਹੀ ਕੋ ਨਹੀਂ ਅੱਗੇ ਫਿਰ ਕੋਈ ਨਾ ਕੋਈ ਦੇਈ ਜਾਣਾ ਹੋਣਾ ਤਾਂ ਠੀਕ ਹੈ ਜਿਹਨੂੰ ਕੋ ਨਹੀਂ ਕੁਛ ਸੁਲਾ ਮਾਰੀ ਤੇ ਲੱਭੇ ਹੀ ਕੋ ਨਹੀਂ ਸੱਚੀ ਪੁੱਛੇਗਾ ਹਾਂ ਅਸਲ ਪਰ ਤੇ ਇਹਨੇ ਮਾਸਾ ਨੇ ਇੱਥੇ ਗਰਾਂ ਚ ਵੀ ਜੰਡ ਹੈ ਤਾਂ ਦਿੱਤੇ ਨੇ ਘਰ ਮਾਸ਼ਾਅੱਲਾ ਉੱਧਰ ਲੱਗੀ ਵੀ ਹੁਣ ਜਾਏ ਕੋ ਹਾਂ ਅਸਾਂ ਬਾਹਰ ਜਾਣੇ ਹਾਂ ਅਸਾਂ ਬਾਹਰ ਸੱਜਾ ਹੋਣੇ ਤਾਂ ਬਾਹਰ ਕਈ ਦਵਾਸਾਂ ਜੰਡੀ ਚੜੀਆਂ ਬਾਵਾ ਅੱਲੇ ਮਾਰ ਰਹੇ ਸਾਂ ਪੁੱਤਰਾਂ ਨੂੰ ਤੱਕਿਆ ਮਾਰੀ ਟਾਲੀ ਨਾ ਬਣੀ ਉੜਿਆ ਬਾਵੇ ਬੜੀ ਟਾਲੀ ਨੀ ਵਿਚਾਰ ਹੋ ਸੀ ਦਾ ਪਰੋ ਬਾਵਾ ਰਹੀ ਗਿਆ ਲਾਣੇ ਵਾਲਾ ਅੱਲਾ ਤਾਲਾ ਨੇ ਜੰਨਤ ਨਸੀਬ ਕਰਿਆ ਬੈਰ ਉੱਥੇ ਨਹੀਂ ਉੱਥੇ ਬੈਰ ਉੱਥੇ ਨਹੀਂ ਉੱਥੇ ਹੀ ਹੈ ਤਾਂ ਫਿਰ ਵੀ ਜੜਾ ਨਹੀਂ ਆ ਚਲੋ ਬੜੇ ਜ਼ਬਰਦਸਤ ਬੈਰ ਹੋਣੇ ਹੋਣੇ ਸਨ ਪਰ ਸਿਵਾਨਾ ਸਾਂ ਪੁੱਤਰਾ ਬੋਲੇ ਨੇ ਕੋਈ ਕਿ ਨਾ ਟਾਲੀ ਨਾ ਬਣੇ ਆਏ ਟਾਲੀ ਨਾ ਬਣੇ ਆਏ ਉਸ ਨੇ ਵਾਕਈ ਸਹੀ ਗੱਲ ਹੈ ਲੋਕਾਂ ਕੀ ਆਪਣੀਆਂ ਚੀਜ਼ਾਂ ਨਾਲ ਬਹੁਤ ਮੁਹੱਬਤ ਬਹੁਤ ਪਿਆਰ ਹੋਣਾ ਸਾ ਤਾਂ ਉਸ ਵੇਲੇ ਹੋਣੀਆਂ ਵੀ ਬੜੀਆਂ ਹੁਣ ਤਾਂ ਆਮ ਚੀਜ਼ਾਂ ਹੋਈ ਗਈਆਂ ਉਸ ਵੇਲੇ ਬਾਕੀ ਸਹੀ ਗੱਲ ਹੈ ਤੋਹਫੇ ਨੇ ਤੌਰ ਲੋਕ ਇੱਕ ਦੂਏ ਨੇ ਘਰ ਪਹੁੰਚਾਉਣੇ ਹੋਏ ਸਨ ਤੇ ਫਲਾਣੇ ਬੰਦੇ ਨੇ ਘਰੋਂ ਪੈਂਦੀ ਬੈਰ ਆਏ ਦੂਏ ਆਏ ਜਿਵੇਂ ਹੁਣ ਅਸਾਂ ਹੁਣ ਇੰਗਲੈਂਡ ਕੋਈ ਜਾਣਾ ਤੇ ਉੱਥੇ ਭੇਜਣੇ ਆ ਤੇ ਇਤਨੇ ਬੱਚੇ ਖੁਸ਼ ਹੋਈ ਜਾਣੇ ਨੇ ਖਾਸ ਤੌਰ ਪਰ ਮਾਰੀ ਐਸ਼ਾ ਰਹੀ ਇਤਨੇ ਖੁਸ਼ ਹੋਣੇ ਉਹ ਹਰ ਸਾਲ ਆਖਣੇ ਹੋਣੇ ਸਨ ਸਪੈਸ਼ਲ ਨਬੀਲ ਅਦੀਲ ਰੰਕੀ ਮਾਮੂ ਸਾਡੇ ਵਾਸਤੇ ਤੇ ਅਦਰੀਸ ਵੀਡੀਓ ਬਣਾਉਣੀ ਤੇ ਜਾਣਾ ਹੋਣਾ ਸਨ ਸਾਰਿਆਂ ਕੀ ਆਖਣਾ ਹੋਣਾ ਸਾ ਅੱਜ ਤੋਂ ਸਭ ਬਹਿਰ ਆਉਂਦੇ ਹਨਾ ਰੋਟੀ ਵੀ ਨਾਲ ਪਏਗੀ ਪਰਾਠਾ ਵੀ ਖਾਣੀ ਮੌਜਾਂ ਕਰਨੀ ਨਾਸ਼ਤਾ ਦਿਹਾੜੀ ਨਾ ਸਵੇਲੇ ਨਾ
ਬੜੀ ਸ਼ੈਤਾਨ ਹੋਈ ਮਜ਼ਾਕਾਂ ਕਰਨੀ ਅਗਰੋਂ ਬੱਲੇ ਨੇ ਪਿਰਚੀ ਤਾਂ ਖੁੰਡੀ ਚਾਹੀਦੀ ਸੀ ਇਹਨਾਂ ਗਰਮੀ ਰਹੀ ਸੀ ਇਹ ਹੁਣ ਥੋੜੀ ਥੋੜੀ ਬੜੀ ਹੋਣੀ ਵੀ ਜ਼ਰਾ ਜ਼ਰਾ ਹੁਣ ਕੋਈ ਮਹਿਮਾਨ ਸੁਣਾਣਾ ਹੁਣ ਜੇ ਕਿ ਪਹਿਲੇ ਕੋਈ ਜਾਣੀ ਹੋਣੀ ਸੀ ਕੋਈ ਚੀਜ਼ ਕੀ ਹੱਥ ਮੂੰਹ ਮਾਰਨੀ ਸੀ ਹੁਣ ਕੱਟ ਮਾਰਨੀ ਨਾ ਹੁਣ ਕੀ ਆਣਾ ਜੁਨੀਓ ਬੜੀ ਹੋਣੀ ਜਾਸੀ ਥੋੜੀ ਥੋੜੀ ਹੁਣ ਜਾਸੀ ਨਾ ਤਨਾਣੇ ਨਹੀਂ ਗੁੱਦੇ ਵਿੱਚ ਆਉਣਾ ਆਪਰੇ ਸਾਡੇ ਗ੍ਰਾਂ ਚ ਆਇਆ ਹੈ ਇੱਕ ਭਾਈ ਤੇ ਉਹ ਬਿਨ ਅਫਸੋਸ ਕਰਨੇ ਮਾਰੇ ਆਇਆ ਤੇ ਜਈ ਤੇ ਜੋ ਸੋਹਣੀ ਨਾਣੇ ਨੇ ਗੁੱਦੇ ਵਿੱਚ ਬਹਿ ਗਈ ਹੈ ਲੁੱਲਾ ਸ਼ਰਾ ਕੋ ਨਹੀਂ ਸੁਭਾਇਆ ਬੈਠੀ ਰਹੀ ਹੈ ਠੀਕ ਹੈ ਉਹ ਆਈ ਅਸਾਂ ਨਹੀਂ ਪਤਾ ਨਹੀਂ ਕਿਆ ਨਿਕਲ ਉਹ ਤੜਾ ਸਾਡੇ ਘਰ ਗਈ ਨਾ ਹੁੰਦਾ ਕੋਈ ਇਸਮ ਜੈਸੇ ਗਈ ਦਰਵਾਜ਼ੇ ਅੰਦਰ ਬੜੀ ਨਾ ਖੁਸ਼ ਹੋ ਗਿਆ ਤਾਂ ਕਿਆ ਖੁਸ਼ ਹੋ ਗਈ ਹੈ ਚੀਕਾ ਮਾਰਾ ਤਾਂ ਬੱਚਾ ਮੈਂ ਕੋਈ ਅਸਾਂ ਗੁੱਦੜੇ ਕੀ ਕੋਈ ਅੱਛਾ ਹੋਇਆ ਤੇ ਚੱਲ ਤੂੰ ਆਈ ਗਈ ਤਾਂ ਤੁਹਾਡਾ ਸਿਸਟਮ ਹੋ ਗਿਆ ਪੂਰਾ ਤੇ ਮਾਂ ਕੁਦਰ ਗਿਆ ਜਮਾਨ ਬਾਜ਼ਾਰ ਗਏ ਸ਼ਕਤੀ ਠੀਕ ਹੈ ਬਾਜ਼ਾਰ ਤੇ ਗਏ ਨੇ ਮੈਂ ਯਾਦ ਨਹੀਂ ਰਹੀ ਜੋ ਗੋਲੀਆਂ ਮਾਰੀਆਂ ਕਿ ਨਹੀਂ ਚਣਾ ਕਿਸੇ ਨੇ ਗੋਲੀਆਂ ਮਾਰੀਆਂ ਪਰ ਤਾਂ ਦੰਦ ਗੋਲੀਆਂ ਕਾਣਾ ਪ੍ਰੋ ਮਾਰੇ ਚੈਨਲ ਕੀ ਲਾਈਕ ਸਬਸਕ੍ਰਾਈਬ ਐਂਡ ਸ਼ੇਅਰ ਕਰਨਾ ਨਾ ਭੁੱਲੇ ਤੇ ਨਾਲ ਆਮਾਨ ਵੀ ਨਿਕਲੀਆਂ ਮਸਤੀਆਂ ਤੱਕ ਨਾ ਭੁੱਲੇ ਮਿਲ ਸਾਂ ਕਿ ਨਵੇਂ ਮਿਲਾਵ ਨਾਲ ਦਿੱਤਾ ਤੱਕ